अस्सलामुअलैकुम वरहमतुल्लाह वबरकात। दोस्तों की हाल चाल ने तुहाडे, ठीक ठाक हो, खैर खैरियत दे नाल हो, उम्मीद है सब दोस्त खैर खैरियत दे नाल होवोगे। ते अज असीं मौजूद हां उस्ताद हाफज फुरकान साहब दी छत ते। कार्ड ते की वाईफाई लगा होया, बड़े आला कबूतर उड़ाए और अपना ते नाम रोशन कीता ही कीता, लेकिन अपने उस्ताद दे नाम नूं भी चार चंद लाते ने। ते सिर्फ 2024 की गल नहीं मैं कर रहा, जिस दिन तो शौक दे विच आए ने, नवी छत बनाई है, तो छत बनाई वाले 6 महीने नहीं हुए थे, पंजाब कप उड़ा लिया सी, उहदे विच भी हफ साहब ने बड़ी अच्छी परफॉर्मेंस दिती और मेरा ख्याल है कि कोई पंजाब की हिट जिहड़ी सी उह बच्चे का नाम भी हफ साहब ने विन किया, होर भी इनाम विन किए। खैर इनामात का सिलसिला मैं अगे स्टेटस अपडेट किया कि हर सीजन के विनर जिहड़ा भी सीजन उड़िया ये अगर उहदे विच शामिल ने तो लाजमी गल है कि इन्हां दी परफॉर्मेंस भी आई है और इन्हां दे कबूतर भी चंगे उड़े, कितें ना कितें इनाम इन्हां दा जरूर लगा। हुण तो जिहड़े कबूतर इन्हां ने उड़ाए ने और मतलब कबूतर इस तरह उड़ा दिते कि देखो एक बाजी किसी दे चंगे उड़ जाना तो दोबारा अगले कप्पां च खेडदे ही नहीं लोग कि दोबारा इहो जी परफॉर्मेंस नहीं आनी, तो एक इज्जत बनी है तो बनी रहे। तो लेकिन हफ साहब दे एक जुमे कबूतर बड़े आला बैठे, उस तो बाद अगले जुमे उस तो भी आला कबूतर बैठे, उन्हां दी तरतीब की सी और हाफिज साहब ने किन्ने टूर्नामेंटा च हिस्सा लिया सी, ये तुहानू मैं जिहड़ा हाफिज साहब की जुबानी सुनावांगा। कैमरे का रुख करते हैं, आल टाइम चैंपियन उस्ताद हाफिज फुरकान साहब, जनाब हाफिज साहब की हाल है? ठीक हो तुसी? सेहत भी ठीक है माशाल्लाह। उस्ताद होनी तो बैठे ही नज़र आ रहे कि उस्ताद होनी बहुत फिट ने माशाल्लाह। क्यों उस्ताद जी, सेहत भी ठीक है तुहाडी? माशाल्लाह माशाल्लाह। अब साहब की उहदा नाम है, दोस्त तुहाडे नाल सारे बैठे ने, इस दफा माशाल्लाह सारा मेला ही तुसी लुटिया, ये बड़ी बड़ी वड्डी अचीवमेंट आ। दूजे नंबर ते मैनूं ये दसो कि कोई बाहरों अंदरों कबूतर लिया के उड़ांदे हो कि घर दे कबूतर ने, या मतलब की रेसिपी है तुहाडी? सारे घर दे ही ने, बड़े अरसे तो मैं जिहड़ा ना तकरीबन मेरा ख्याल है कि 5 साल तो हो ही गए ने मैं बाहरों करनी लिया। अच्छा, सारे घर दे हुंदे ने और घर दे भी केड़े हुंदे ने, मेरे को ज्यादातर दो ही ब्रीडा ने, एक शर्मीले ने उस्ताद महीनवाज साहब वाले। अच्छा जी। और एक बॉस वाले ने जिहड़ा फकीर गुल ने, या उन्हां दे होर एक दो जिहड़ियां जानलेवा वगैरह ब्रीड है। ठीक है, ओह ने बस यही आपस चलते रहते ने, या मेरे को जॉनसन एक कबूतर ने फैसला बहुत ज्यादा। हाँ जी। इंटर ना रखा उन्हां दा जी, यह कबूतर जिहड़े ने 3-4 आपस फिरी जाते ने ते वधी जाते ने, यही मैं उड़ा रही हूं, शुक्र अल्लाह दा। बड़ी गल ते जोड़ा लाना, कबूतर बनाना, मतलब परफॉर्मेंस देखना, ब्लड लाइन देखना, कबूतर की सिलेक्शन करनी, ये कितों सीखा तुसी? सीखियों बगैर आंदा नहीं है, मतलब उस्तादा तो कबूतरा तो चैंपियन कबूतरा तो किस तरह मतलब ये चीज तुसी हासिल की थी? बस जैन भाई देखते रहे हैं, एक जनून सी, रिजल्ट देखते रहे हैं लोगों के और जुस्तजू च लगे रहे हैं, बड़े सीढ़ियां बनिया, बड़े लोगों ने सिखाया, उस्ताद होना ने सिखाया, बॉस ने बड़ा कुछ सिखाया, दोस्तों ने सिखाया, फिर चैंपियन कबूतरा ने सिखाया, तो आहिस्ता आहिस्ता करते करते जिहड़ा लगन सी मेहनत सी करते करते शुक्र अलहमदुल्ला इत्थे तक पहुँच ही गए माशाल्लाह। कुछ थोड़ा बहुत जिहड़ा हिस्सा लै लईदा विच, नहीं थोड़ा बहुत तो नहीं लैंदे, तुसीं सारा हिस्सा हर तरह कबूतर तुसी माशाल्लाह जिस तरह उड़ाते हैं फैसलाबाद दे विच, जिस तरह कबूतर उड़ाने एक खाब आ, जिन्हां लोगों ने इंज कबूतर उड़ाए ने उन्हां लोगों ने लोग ही कट्ठां च देखण आंदे सीगे कि बंदे आ गए ने जिन्हां कबूतर उड़ाए, माशाल्लाह तारीफ ओह हुंदी है जिहड़ी कोई दूसरा करे। ते असीं तुहानूं पता आवामी बंदे आ, साडे नाल लोग काफ़ी डीपली जिहड़ा ना साडे नाल जा के गुफ्तगू करदे ने कबूतरां दी परफॉर्मेंस दे बारे, कि इह वाहद छत है फैसलाबाद दी जिथे ना ते कोई बहुत वड्डा कोई मौत आया ते ना ही कोई इत्थे बहुत कोई वड्डियां मौतां नूं आफरां दित्तियां गईयां ने, ना ही कोई किसी दा मौत तोड़िया गया है, ना किसी दी मजून दे मगर कोई तड़ियां लगियां ने, बंदूकां निकलियां ने, समझ ही नहीं लगी तुहाडे कोल किहड़ी गिदड़ सिंगी है, चुप करके जेब चो कढ के मजून ला के तुसीं घर चल जांदे, कबूतर तुहाडे शाम नूं बह जांदे। पार्टी च असीं रहे, कबूतर भी उसी अपनी पार्टी च रहे हैं, बाहरों साडा कदी भी इंटरेस्ट नहीं रहा, ओहदे च ही जो मेंटेन ते ओह लगे रहे हैं, ते नीयत अही कीती सी कि चंगा होवे माड़ा होवे हत्थी कर, रिजल्ट आवे ना आवे भावें सब तो पहले साडे बहन, लेकिन हत्थी करना सही। ते ओह पुछ पछ के जदों
ਸੱਟਾਂ ਵਜੀਆਂ ਨੇ ਤੇ ਆਹਿਸਤਾ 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 ਆਪ ਹੀ ਸਮਝ ਆ ਗਈ। ਅਸੀਂ ਇੱਕ ਬਾਦੀ ਹਰ ਗਏ ਤੇ ਮੈਂ ਉਸਤਾਦ ਹੋਣਾ ਚਲਾ ਗਿਆ ਕਿ ਉਸਤਾਦ ਜੀ ਇੱਦਾਂ ਬਾਦੀ ਹਰ ਗਏ ਆ ਤੇ ਤੁਸੀਂ ਯਾਨੀ ਕਿ ਰਹਿਨੁਮਾਈ ਕਰੋ। ਕਹਿੰਦੇ ਯਾਰ ਸਭ ਕੁਛ ਤੁਹਾਨੂੰ ਦੱਸਿਆ, ਬਸ ਇਹ ਸੀ ਕਿ ਤੁਹਾਨੂੰ ਵੱਜੀ ਸੀ ਚੰਡ ਤੇ ਹੁਣ ਤੁਸੀਂ ਦੋ ਚੰਡਾਂ ਜਦੋਂ ਅੱਗੋਂ ਮਾਰੋਗੇ ਨਾ ਤੇ ਆਪੇ ਠੀਕ ਹੋ ਜਾਓ। ਮਤਲਬ ਸੀ ਕਿ ਜਿੱਥੇ ਕੋਈ ਕਮੀ ਹੈ ਤੁਹਾਨੂੰ ਆਪ ਹੀ ਪਤਾ ਇੱਥੇ ਕਮੀ ਹੈ, ਤੁਸੀਂ ਉਹਨੂੰ ਸਹੀ ਕਰ ਲੈਣਾ ਜ਼ੋਰ ਜ਼ੋਰ ਲਾ ਕੇ। ਤੇ ਉਹਨਾਂ ਦੀ ਗੱਲ ਠੀਕ ਸੀ ਕਿ ਉਹ ਸਾਡੇ ਜੀ ਕਮੀਆਂ ਸੀ, ਸਾਨੂੰ ਉਸ ਤਰ੍ਹਾਂ ਮਿਹਨਤ ਜਾਂ ਉਸ ਤਰ੍ਹਾਂ ਚੀਜ਼ਾਂ ਨਹੀਂ ਸੀ ਕਰਨੀਆਂ ਆ ਰਹੀਆਂ। ਉਹ ਆਹਿਸਤਾ ਆਹਿਸਤਾ ਜਿਹੜਾ ਉਹਦੇ ਉੱਤੇ ਸ਼ੁਕਰ ਹੈ ਅੱਲਾਹ ਦਾ ਕਿ ਕੁਛ ਥੋੜੀ ਬਹੁਤ ਜਿਹੜੀ ਹੈ ਗਰਿੱਪ ਹੋ ਗਈ। ਮਾਸ਼ਾਅੱਲਾ ਮੁਖਲਸ ਦੋਸਤ ਜਿਹੜੇ ਨੇ ਬਹੁਤ ਜ਼ਰੂਰੀ ਨੇ, ਮੁਖਲਸ ਦੋਸਤਾਂ ਦਾ ਸਾਥ ਬਹੁਤ ਜ਼ਰੂਰੀ ਹੈ। ਜਿੱਥੇ ਜਿੰਨੇ ਚਿਹਰੇ ਤੁਸੀਂ ਇੱਥੇ ਦੇਖ ਰਹੇ ਹੋ ਤੇ ਅਲਹਮਦੁਲਿਲਾ ਸਾਰੇ ਮੁਖਲਸ ਨੇ। ਤਾਰਾ ਵੀ ਕਰਾ ਦੇਣਾ ਇੰਨਾ ਦੂਰ ਮੁਖਲਸ ਟੀਪੂ ਭਾਈ। ਅੱਛਾ ਅੱਛਾ ਜੀ, ਕਾਸਮ ਭਾਈ ਜਿਹੜੇ ਨੇ ਪ੍ਰੋਫੈਸਰ ਸਾਹਿਬ ਦੇ ਸ਼ਾਗਿਰਦ ਨੇ, ਰਮਜ਼ਾਨ ਭਾਈ ਵੀ ਨਾਲ ਨੇ, ਇਹ ਸਾਰੇ ਦੋਸਤਾਂ ਦੀਆਂ ਮਿਹਨਤ ਹੈ। ਉਸਤਾਦ ਹੋਣਾ ਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਇਹ ਤਾਂ ਕਦੀ ਕਿਸੇ ਨੂੰ ਭੁੱਲਦੇ ਹੀ ਨਹੀਂ, ਇਹ ਸਾਡੀ ਜਾਨ ਆ ਉਸਤਾਦ। ਤੇ ਪਿੱਛੇ ਦੋਸਤ ਨੇ ਸ਼ਾਗਿਰਦ ਨੇ ਮੁਜ਼ੱਫਰ, ਉਹ ਆਪਣਾ ਫਾਦੀ ਭਾਈ ਦੀ ਗ੍ਰੇਟ ਸਾਰੀ ਦੁਨੀਆ ਜਾਣਦੀ ਹੁਣ, ਇਸ ਟਾਈਮ ਵਰਲਡ ਫੇਮਸ ਆ ਜੀ ਫਾਦੀ। ਇਹ ਦੋਸਤਾਂ ਦਾ ਸਾਥ ਹੈ ਅਲਹਮਦੁਲਿਲਾ, ਟੀਮ ਇੱਕ ਮੁਕੰਮਲ ਜਿਹੜੀ ਹੋਣੀ ਬਹੁਤ ਜ਼ਰੂਰੀ ਹੈ, ਇਕੱਲਾ ਬੰਦਾ ਕੁਛ ਵੀ ਨਹੀਂ ਹੁੰਦਾ। ਸਭ ਮੈਂ ਸਮਝਦਾ ਵਾਂ ਕਿ ਟੀਮ ਵਰਕ ਹੀ ਹੈ, ਲੇਕਿਨ ਮੈਨੂੰ ਇਹ ਦੱਸੋ ਕਿ ਪੰਜਾਬ ਦੇ ਵਿੱਚ ਅਗਰ ਤੁਸੀਂ ਬਾਜ਼ੀ ਖੇਡੋ ਤਾਂ ਟਾਰਗੇਟ ਕੀ ਹੈ ਕਿ ਜਿਹਦੇ ਪਿੱਛੇ ਹੱਥ ਧੋ ਕੇ ਤੁਸੀਂ ਪੈਣਾ ਚਾਹੁੰਦੇ ਹੋ? ਖੁੱਲੀ ਗੱਲ ਕਰੋ ਕਿ ਬਈ ਭਾਈ ਹਰੀਏ ਜਾਂ ਜਿੱਤੀਏ ਗੇਮ ਇੱਥੇ ਖੇਡਣੀ ਹੈ। ਅੱਛੀ ਗੱਲ ਹੈ, ਇੱਕ ਇਹ ਸ਼ੌਕ ਦਾ ਹਿੱਸਾ ਹੈ। ਯਾਰ ਆਹਿਸਤਾ ਆਹਿਸਤਾ ਜਿਹੜਾ ਨਾ ਜਦੋਂ ਅਸੀਂ ਆਏ ਹਾਂ ਸ਼ੌਕ 'ਚ, ਕੋਈ ਨਾ ਕੋਈ ਸਾਡਾ ਅੱਛਾ ਹਰੀਫ ਰਿਹਾ, ਠੀਕ ਹੈ, ਜਿਹਨੇ ਸਾਨੂੰ ਬਹੁਤ ਕੁਛ, ਹਰੀਫ ਹੀ ਤੁਹਾਨੂੰ ਬੜਾ ਕੁਛ ਸਿਖਾ ਦਿੰਦਾ, ਠੀਕ ਹੈ, ਜਦੋਂ ਉਹਦੇ ਨਾਲ ਮੁਕਾਬਲਾ ਲੜਨਾ ਹੁੰਦਾ ਤਾਂ ਉਹ ਬੜਾ ਕੁਛ ਸਿਖਾਉਂਦਾ, ਠੀਕ ਹੈ, ਤੇ ਇਹ ਵਕਤ ਦੇ ਨਾਲ ਨਾਲ ਹਰੀਫ ਬਦਲਦੇ ਰਹੇ ਨੇ। ਅੱਛਾ, ਤੇ ਹੁਣ ਸਾਡੇ ਪੰਜਾਬ ਦੇ ਬਹੁਤ ਵੱਡੇ ਖਿਲਾੜੀ ਨੇ ਮਾਸ਼ਾਅੱਲਾ ਮਿੱਠੂ ਲਾਲੀ ਸਾਹਿਬ, ਅਸੀਂ ਉਹਨਾਂ ਦੇ ਫੈਨ ਵੀ ਹਾਂ ਤੇ ਅਸੀਂ ਉਹਨਾਂ ਦੇ ਨਾਲ ਕੰਪੀਟੀਸ਼ਨ ਵੀ ਜਿਹੜਾ ਉਹ ਅੱਛਾ ਕਰਨਾ ਚਾਹੁੰਦੇ ਹਾਂ, ਔਰ ਕਮ ਅਜ਼ ਕਮ ਬਹੁਤਾ ਨਹੀਂ ਤੇ ਉਹਨਾਂ ਤੋਂ ਥੋੜਾ ਬਹੁਤ ਉੱਤੇ ਥੱਲੇ ਹੀ ਰਹਿਣਾ ਚਾਹੁੰਦੇ ਕਿ ਸਾਡਾ ਕਮ ਅਜ਼ ਕਮ ਟਾਰਗੇਟ ਜਿਹੜਾ ਨਾ ਉੱਥੇ ਕੀ ਰਹੇ। ਕੋਸ਼ਿਸ਼ ਇਹੀ ਹੈ ਕਿ ਇਨਸ਼ਾਅੱਲਾ ਜੇਠ 'ਚ ਅਸੂ 'ਚ ਵੀ ਅਸੀਂ ਪੂਰੀ ਆਪਣੀ ਕੋਸ਼ਿਸ਼ ਕੀਤੀ ਕਿ ਜੇਠ 'ਚ ਵੀ ਇਨਸ਼ਾਅੱਲਾ ਤਾਲਾ ਅੱਛਾ ਸ਼ੌਕ ਜਿਹੜਾ ਨਾ ਦੋਸਤਾਂ ਨੂੰ ਦੇਖੋ। ਸਰ ਕਿੰਨੇ ਕੱਪਾਂ ਦੇ ਪੋਜੀਸ਼ਨ ਵਿਨ ਕੀਤੀ ਤੁਸੀਂ? ਸਰ ਮੇਰਾ ਖਿਆਲ ਕੋਈ 22-23-24 ਤੇ ਹੋਣੇ ਹੀ ਨੇ। 24 ਕੱਪ ਨੇ? ਹਾਂਜੀ ਤਕਰੀਬਨ। ਤੇ ਤੁਹਾਨੂੰ ਕੱਪ ਚੁੱਕਣ ਲਈ ਵੀ ਤੁਹਾਨੂੰ ਸ਼ਾਹ ਜ਼ੋਰ ਲੈ ਕੇ ਜਾਣਾ ਪੈਣਾ ਕਿਉਂਕਿ ਕਾਰ ਇੱਕ ਦੀਆਂ ਦੋ ਤਿੰਨ ਜਾਂ ਚਾਰ ਕਾਰਾਂ 'ਚ ਨਹੀਂ ਆਉਣ ਲੱਗੇ ਤੁਹਾਡੇ ਕੱਪ। ਅੱਛਾ, ਬੜਾ ਕਾਂਟੇਦਾਰ ਮੁਕਾਬਲਾ ਰਿਹਾ ਅਸੂ 'ਚ, ਬਹੁਤ ਇੰਟਰਸਟਿਡ ਮੁਕਾਬਲਾ ਰਿਹਾ, ਬੜੇ ਅੱਛੇ ਜਿਹੜੇ ਦੋਸਤ ਸੀ ਜਿਨ੍ਹਾਂ ਦੇ ਨਾਲ ਅਸੀਂ ਉੱਡਦੇ ਰਹੇ ਹਾਂ, ਔਰ ਬਕਾਇਦਾ ਜਦੋਂ ਅਸੀਂ ਜਿੱਤੇ ਹਾਂ ਉਹਨਾਂ ਸਾਰੇ ਦੋਸਤਾਂ ਨੇ ਫੋਨ ਕਰਕੇ ਮੁਬਾਰਕਬਾਦ ਦਿੱਤੀ ਹੈ, ਉਹਨਾਂ ਦਾ ਵੱਡਾ ਪਨ ਹੈ, ਨਹੀਂ ਤੇ ਕੋਈ ਜਿੱਤ ਜਾਵੇ ਤੇ ਉਹਨੂੰ ਸਿੱਧੇ ਮੂੰਹ ਕੋ ਬੁਲਾਉਣਾ ਪਸੰਦ ਨਹੀਂ ਕਰਦੇ, ਬਲਕਿ ਗਾਲਾਂ ਕੱਢਦੇ ਸਾਜ਼ਿਸ਼ਾਂ ਕਰਦੇ ਨੇ, ਲੇਕਿਨ ਸ਼ੁਕਰ ਅਲਹਮਦੁਲਿਲਾ ਹਰੀਫ ਇਸ ਸੀਜ਼ਨ 'ਚ ਅੱਲਾਹ ਪਾਕ ਨੇ ਅੱਛੇ ਦਿੱਤੇ ਜਿਨ੍ਹਾਂ ਦੇ ਨਾਲ ਉੜ ਕੇ ਬਕਾਇਦਾ ਮਜ਼ਾ ਆਇਆ ਕਿ ਯਾਰ ਬਹੁਤ ਅੱਛਾ ਕਾਂਟੇਦਾਰ ਮੁਕਾਬਲਾ ਹੋਇਆ, ਔਰ ਅੱਲਾਹ ਪਾਕ ਨੇ ਜਿਹੜਾ ਸਾਨੂੰ ਇੱਜ਼ਤ ਦਿੱਤੀ, ਔਰ ਬੜੇ ਅੱਛੇ ਰਿਕਾਰਡ 377 ਘੰਟੇ ਅਸੀਂ 5 ਰੋਜ਼ਾ ਦੇ ਜਿਹੜਾ ਉਹ ਬਣਾਏ ਨੇ, ਉਹ ਤਕਰੀਬਨ ਕੋਈ 75-76 ਘੰਟੇ ਦੀ ਐਵਰੇਜ ਬਣਦੀ ਹੈ, ਅਤੇ ਸਾਡਾ ਸਿਰਫ ਇੱਕ ਦਿਨ ਪੰਜਾਂ ਦਿਨਾਂ 'ਚ ਸਿਰਫ ਇੱਕ ਦਿਨ ਸਾਡੇ 8 ਕਬੂਤਰ ਫੈਸਲਾਬਾਦ 'ਚ ਹੋਊਗੇ, 8 ਉੜੇ ਸੀ, ਇੱਕ ਹੈਲਪਰ, ਇੱਕ ਦਿਨ ਸਾਰੇ ਕਬੂਤਰ ਘਰ ਬੈਠੇ, ਬਾਕੀ 6 ਬਹਿੰਦੇ ਰਹੇ, ਯਾਨੀ ਕਿ 7 ਬਹਿੰਦੇ ਰਹੇ ਨੇ, ਇੱਕ ਜਿਹੜਾ ਹੈਲਪਰ ਸੀ ਉਹ ਨਹੀਂ ਬਹਿੰਦਾ ਰਿਹਾ, ਅਤੇ ਉਹ ਹੈਲਪਰ ਨਾ ਬਹਿਣ ਦੀ ਵਜ੍ਹਾ ਤੋਂ ਕਹਿ ਲਓ ਥੋੜ੍ਹੇ ਜਿਹੇ ਘੰਟੇ ਅੱਗੇ ਪਿੱਛੇ ਹੋਏ ਨੇ, ਅਤੇ 400+ ਚਲੇ ਜਾਣਾ ਸੀ ਬੜੇ ਆਰਾਮ ਨਾਲ, ਅਤੇ 377 ਘੰਟੇ ਫਿਰ ਵੀ ਸ਼ੁਕਰ ਹੈ ਅੱਲਾਹ ਦਾ ਬੜੇ ਅੱਛੇ ਬਣੇ। ਅੱਛਾ ਜੀ, ਅਕਸਰ ਨਾ ਬੰਦੇ ਪਹਿਲੇ ਜਦੋਂ ਹਰਨ ਡੇ ਹੁੰਦੇ ਨੇ ਉਦੋਂ ਤਾਂ ਕੋਈ ਸ਼ਾਗਿਰਦ ਹੋਣ ਆਉਂਦਾ ਨਹੀਂ, ਖੈਰ, ਅਤੇ ਜਦੋਂ ਕੋਈ ਬੰਦਾ ਜਿੱਤ ਜਾਂਦਾ ਤਾਂ ਦੋਸਤਾਂ ਦੀ ਖੁਆਇਸ਼ ਹੁੰਦੀ ਕਿ ਅਸੀਂ ਵੀ ਯਾਰ ਉਸਤਾਦਾਂ ਦੇ ਸ਼ਾਗਿਰਦ ਹੋਈਏ। ਹਾਂਜੀ, ਅਤੇ ਤੁਸੀਂ ਮਤਲਬ ਜੇ ਕੋਈ ਤੁਹਾਨੂੰ ਫੋਨ ਕਰਦੇ ਕਿ ਅਸੀਂ ਸ਼ਾਗਿਰਦ ਹੋਣਾ ਤਾਂ ਉਹਨਾਂ ਨਾਲ ਕਿਸ ਤਰ੍ਹਾਂ ਪੇਸ਼ ਆਉਂਦੇ ਹੋ ਜਾਂ ਕੀ ਕਹਿੰਦੇ ਹੋ ਤੁਸੀਂ, ਜਾਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ? ਕਿਉਂਕਿ ਮੇਰੇ ਕੋਲ ਕਾਫੀ ਦੋਸਤ ਆ, ਮੈਨੂੰ ਕਿਹਾ ਯਾਰ ਕਿ ਤੁਹਾਡਾ ਬੜਾ ਥੱਲਾ ਕਿ ਆਪ ਸਾਹਿਬ ਨਾਲ
ਤੇ ਤੁਸੀਂ ਸ਼ਾਗਿਰਦ ਕਰਾ ਦਿਓ। ਮੈਂ ਕਿਹਾ ਉਸਤਾਦ ਬਾਸ ਕੋ ਬਗੈਰ ਪੁੱਛਿਓ ਕਰਾ ਦਿਆਂਗਾ, ਹਫਤ ਸਾਹਿਬ ਕੋ ਮੈਨੂੰ ਪੁੱਛਣਾ ਪੈਣਾ। ਮੇਰੇ ਜਾਨ ਜੋੜੀ ਆਹੋ, ਮੇਰੇ ਖਾਤੇ ਪਾ ਦੇ ਹੋ ਤੁਸੀਂ, ਦੱਸ ਦਾਂਗੇ ਕਿੱਦਾਂ ਸ਼ਾਗਿਰਦ ਹੁੰਦਾ। ਓਕੇ ਹੋ ਗਿਆ। ਅਸਲ ਚ ਜ਼ੈਨ ਭਾਈ ਸਾਡਾ ਨਾ ਉੜਨਾ ਪਛਾਉਣਾ ਇੱਕ ਉਤਰਵਾਦੀ ਨਹੀਂ, ਠੀਕ ਹੈ, ਨਾਲ ਆਪਣਾ ਬਿਜ਼ਨਸ ਕਰੀਦਾ, ਨਾਲ ਸ਼ੌਕ ਕਰੀਦਾ ਬੜੇ ਇੰਟਰਸਟ ਦੇ ਨਾਲ, ਤੇ ਮੈਨੂੰ ਕੋਈ ਏਡਾ ਲਾਲਚ ਨਹੀਂ ਆਇਆ ਕਿ ਮੇਰੇ 500 ਸ਼ਾਗਿਰਦ ਹੋਣ। ਬਸ ਇਹ ਹੁੰਦਾ ਹੈ ਕਿ ਜਿਹੜਾ ਹੋਵੇ ਉਹ ਸਾਡਾ ਤਾਬੇਦਾਰ ਹੋਏ ਤੇ ਅਸੀਂ ਉਹਦੇ ਕੰਮ ਆਈਏ। ਇਹ ਨਹੀਂ ਕਿ ਦੋ ਗੱਲਾਂ ਸਿੱਖ ਕੇ ਤੇ ਬਾਅਦ ਚ ਅਗਲੇ ਘਰ ਹੋਵੇ, ਦੋ ਕਬੂਤਰ ਲੈ ਕੇ ਤੇ ਚਲੋ ਜੀ ਅਗਲੇ ਘਰ ਹੋਵੇ, ਉਹ ਸਾਡਾ ਦਿਲ ਨਹੀਂ ਕਰਦਾ। ਸਾਡਾ ਇਹ ਦਿਲ ਕਰਦਾ ਕਮ ਅਜ਼ ਕਮ ਅਸੀਂ ਜਿਸ ਤਰੀਕੇ ਨਾਲ ਪਰਿੰਦਿਆਂ ਦੀ ਸੇਵਾ ਕਰੀਦੀ ਹੈ, ਦਾਣਾ ਪਾਈਦਾ, ਉਹਨਾਂ ਦੀ ਖਿਦਮਤ ਕਰੀਦੀ, ਉਹਨਾਂ ਨੂੰ ਸਾਂਭ ਕੇ ਰੱਖੀਦਾ, ਦਿਲ ਨਾਲ ਲਾਈਦਾ, ਕਮ ਅਜ਼ ਕਮ ਕੋਈ ਐਸਾ ਸ਼ਾਗਿਰਦ ਹੋਵੇ ਜਿਹੜਾ ਉਸੇ ਤਰ੍ਹਾਂ ਹੀ ਉਹਨਾਂ ਦੀ ਕੇਅਰ ਜਿਹੜੀ ਨਾ ਕਰੇ, ਔਰ ਜੋ ਅਸੀਂ ਸਿਖਾਈਏ ਬਜਾਏ ਇੱਧਰ ਉੱਧਰ ਟਰੈਕ ਤੋਂ ਹਿੱਲਣ ਦੇ, ਉਹ ਸਾਡੇ ਸਿੱਖੇ ਤੇ ਚੱਲਦਾ ਰਹੇ। ਮਤਲਬ ਜਿਹਨੂੰ ਕਹੀਦਾ ਨਾ ਇੱਕ ਹੋਵੇ ਨੇਕ ਹੋਵੇ, ਬਾ ਉਹ ਵਾਲਾ ਹਿਸਾਬ ਹੈ। ਤੇ ਜ਼ਰੂਰ ਕਰਾਂਗੇ ਜੀ ਸ਼ਾਗਿਰਦ ਵਿੱਚ, ਕੋਈ ਐਸਾ ਮਸਲਾ ਨਹੀਂ ਹੈ, ਬਸ ਇਹ ਕਿ ਉਹ ਟੂਰਨਾਮੈਂਟ ਵਗੈਰਾ ਖੇਲਦਾ ਹੋਵੇ ਅੱਛੇ ਲੈਵਲ ਤੇ, ਅੱਛੀ ਛੱਤ ਹੋਵੇ, ਅੱਛਾ ਸਿਸਟਮ ਹੋਵੇ, ਕੋਈ ਨਹੀਂ, ਉਹਨੂੰ ਅਸੀਂ ਇਨਸ਼ਾਅੱਲਾ ਤਾਲਾ ਸ਼ਾਗਿਰਦ ਵੀ ਕਰਾਂਗੇ। ਹੈਲੋ, ਤੇ ਬਾਕੀ ਇਹ ਪੁੱਲ ਜਿਹੜੇ ਨੇ ਮਜ਼ਾਕ ਔਰ ਗੱਪਸ਼ਪ ਵੀ ਤੁਹਾਨੂੰ ਪਤਾ ਸਾਰਿਆਂ ਦੀ ਗੁਫ਼ਤਗੂ ਦਾ ਬਿਲਕੁਲ ਸੰਜੀਦਾ ਗੱਲਾਂ, ਬਿਲਕੁਲ ਸਾਰੀਆਂ ਸਾਰੀ ਦੁਨੀਆਂ ਨੂੰ ਪਤਾ ਕਿੱਦਾਂ ਕਬੂਤਰ ਉੜਦੇ ਕਿੱਦਾਂ ਨਹੀਂ ਉੜਦੇ, ਕੋਈ ਵੀ ਰੋਟੀ ਨੂੰ ਚੋਚੀ ਨਹੀਂ ਕਹਿੰਦਾ। ਲੇਕਿਨ ਅੱਛਾ ਗੱਲ ਇੱਕ ਸਿੱਖਣ ਸਿਖਾਉਣ ਵਾਲੀ ਅਗਰ ਗੱਲ ਕਰੀਏ, ਇੱਕ ਨਿਊ ਕਮਰ ਬੰਦਾ ਮੈਂ ਵਾਂ ਮਿਸਾਲ ਦੇ ਤੌਰ 'ਤੇ, ਮੈਂ ਅਗਰ ਕਿਸੇ ਉਸਤਾਦ ਦਾ ਤੁਹਾਡਾ ਸ਼ਾਗਿਰਦ ਹੋ ਗਿਆ, ਮੈਨੂੰ ਉਸਤਾਦ ਦੇ ਕੋਲੋਂ ਸਿੱਖਣਾ ਕੀ ਚਾਹੀਦਾ? ਫਸਟ ਆਫ ਆਲ, ਸਭ ਤੋਂ ਪਹਿਲੇ ਮੈਨੂੰ ਉਸਤਾਦ ਕੋ ਕਬੂਤਰਬਾਜ਼ੀ ਦੇ ਰਿਲੇਟਡ ਸਿੱਖਣਾ ਕੀ ਚਾਹੀਦਾ? ਸਭ ਤੋਂ ਪਹਿਲੇ ਸ਼ਾਰਟ ਜਿਹਾ ਜਵਾਬ ਦੇਣਾ ਤੇ ਬੜਾ ਜਾਮਿਆ ਜਿਹਾ। ਸਭ ਤੋਂ ਪਹਿਲੇ ਤੇ ਸਿਰਫ ਜਿਹੜੀ ਕਬੂਤਰਾਂ ਦੀ ਰੱਖ ਢੱਕ ਹੈ ਨਾ, ਉਹ ਬਹੁਤ ਜ਼ਰੂਰੀ ਚੀਜ਼, ਉਹ ਸਿੱਖਣੀ ਚਾਹੀਦੀ। ਇਹਨਾਂ ਦਾ ਸੌਣ ਦਾ ਨਿਜ਼ਾਮ, ਰਹਿਣ ਦਾ ਨਿਜ਼ਾਮ, ਖਾਣੇ ਦਾ ਨਿਜ਼ਾਮ, ਦਾਣੇ ਦਾ ਨਿਜ਼ਾਮ, ਉਹ ਕਿਸ ਤਰੀਕੇ ਨਾਲ ਹੋਣਾ ਚਾਹੀਦਾ। ਅੱਛਾ, ਆਪਣੀਆਂ ਉਸਤਾਦੀਆਂ ਛੱਡ ਕੇ ਪਹਿਲੇ ਜੋ ਉਸਤਾਦ ਕਹੇ ਉੱਤੇ ਇੱਕ ਵਾਰੀ ਬਲਾਈਂਡ ਟਰੱਸਟ ਕਰਕੇ ਚੱਲਣਾ ਚਾਹੀਦਾ, ਫਿਰ ਉਸ ਤੋਂ ਬਾਅਦ ਦੇਖਣਾ ਚਾਹੀਦਾ ਹੈ ਕਿ ਕਿਹੜੇ ਪਰਿੰਦੇ ਨੇ ਜਿਹੜੇ ਪਰਫੋਰਮ ਕਰ ਰਹੇ ਨੇ ਉਸਤਾਦ ਦੇ ਕੋਲ, ਅਤੇ ਜੇ ਅਵਲ ਤਾਂ ਤੁਸੀਂ ਜ਼ਿਆਦਾ ਕਬੂਤਰਾਂ ਪਿੱਛੇ ਨਾ ਭੱਜੋ, ਮੈਂ ਸਾਰੇ ਸ਼ਾਗਿਰਦਾਂ ਨੂੰ ਜਿਹੜੇ ਹੋਣਾ ਚਾਹੁੰਦੇ ਨੇ ਜਾਂ ਹੋ ਗਏ ਨੇ ਜਾਂ ਬਾਕੀ ਉਸਤਾਦਾਂ ਦੇ ਪਿੱਛੇ ਨੇ, ਤਾਂ ਕਬੂਤਰਾਂ ਪਿੱਛੇ ਨਾ ਭੱਜੋ, ਖਿਦਮਤ ਕਰੋ ਉਸਤਾਦ ਦੀ। ਉਹ ਭਾਵੇਂ 5 ਸਾਲ ਬਾਅਦ ਤੁਹਾਨੂੰ ਇੱਕ ਬੱਚਾ ਦੇ ਦੇਵੇ, ਲੇਕਿਨ ਉਹ ਲਵੋ ਉਹੀ ਜਿਹੜਾ ਰਿਜ਼ਲਟਡ ਹੋ, ਅਦਰਵਾਈਜ਼ ਜਾ ਬਜਾ ਐਵੇਂ ਜਿਹੜਾ ਨਾ ਇਹ ਕਬੂਤਰ ਲੈਣ ਦਾ ਫਾਇਦਾ ਕੋਈ, ਇਕੱਠੇ ਕਰਨ ਦੇ ਪਿੱਛੇ ਨਾ ਜਾਓ। ਅਤੇ ਫਿਰ ਆਹਿਸਤਾ ਆਹਿਸਤਾ ਜਦੋਂ ਤੁਸੀਂ ਇੰਨਾ ਟਾਈਮ ਦੇਣਾ, ਤੁਹਾਨੂੰ ਆਟੋਮੈਟਿਕਲੀ ਸਮਝ ਆਉਣ ਲੱਗ ਪੈਣੀ ਹੈ ਕਿ ਇਹ ਕਿਸ ਤਰ੍ਹਾਂ ਉੱਡਦੇ ਨੇ, ਕੀ ਕਰਦੇ ਨੇ, ਕੀ ਨਹੀਂ ਕਰਦੇ, ਉਹ ਤੁਹਾਨੂੰ ਜਦੋਂ ਤੁਸੀਂ ਟਰੱਸਟ ਕਰੋਗੇ ਬਲਾਈਂਡਲੀ ਉਸਤਾਦ 'ਤੇ, ਅਤੇ ਉਸਤਾਦ ਹੁਣੇ ਤੁਹਾਨੂੰ ਹਰ ਸ਼ੈ ਜਿਹੜਾ ਨਾ ਉਹ ਆਪੇ ਹੀ ਸਿਖਾ ਦੇਣਗੇ, ਤੁਹਾਨੂੰ ਪੁੱਛਣਾ ਵੀ ਨਹੀਂ ਪਏਗਾ। ਬੜੀ ਪਿਆਰੀ ਗੱਲ ਕੀਤੀ ਆਪ ਸਭ ਤੁਸੀਂ। ਅਤੇ ਕਬੂਤਰਾਂ ਦੇ ਹਵਾਲੇ ਨਾਲ ਕੁਝ ਕਬੂਤਰਾਂ ਦਾ ਸ਼ੌਕ ਕਰਾਓ, ਕਿਹੜੇ ਤੁਹਾਡੇ ਟੌਪਰ ਕਬੂਤਰ ਨੇ ਦੋਸਤਾਂ ਨੂੰ ਦਿਖਾਈਏ। 109 ਵਾਚਿੰਗ ਵਿਊ ਚੱਲ ਰਹੇ ਸਾਡੇ ਨਾਲ, ਔਰ ਜਿਹੜੇ ਤੇ ਉੱਡੇ ਨੇ ਜ਼ੈਨ ਭਾਈ ਪਹਿਲੇ ਮੈਂ ਉਹ 5-7 ਤੁਹਾਨੂੰ ਦਿਖਾ ਦਿੰਦਾ, ਠੀਕ ਹੈ, ਫਿਰ ਉਹਨਾਂ ਦੇ ਮਾਂ ਪਿਓ ਦਿਖਾ ਦਿਓ, ਫਿਰ ਮਾਂ ਪਿਓ ਦਿਖਾਓ, ਫਿਰ ਇੱਕ ਡੱਬਾ ਫੜ ਲਿਆ, 2-3 ਉੱਡੇ ਨਾ ਲਗਾਤਾਰ ਇੱਥੇ, ਬਲਕਿ ਲਿਆਓ ਜਿਹੜੇ ਉੱਪਰ ਹੈਗੇ, 14 ਨੰਬਰ ਲਿਆਓ, ਉੱਤੇ ਚਲੇ ਜਾਈਏ ਕਿ ਉੱਥੇ ਚਲੇ ਜਾਈਏ, ਉੱਥੇ ਚਲ ਜਾਂਦੇ, ਇੱਥੇ ਵਿਚਾਰਾ ਇਕੱਲਾ ਇਕੱਲਾ ਲੈ ਕੇ ਪੌੜੀ ਉਤਰੇਗਾ ਚੜੇਗਾ, ਉੱਤੇ ਚਲੇ ਜਾਂਦੇ ਅਸੀਂ। ਲਓ ਜੀ ਮਾਸ਼ਾਅੱਲਾ ਆਪ ਸਭ ਦੀ, 500 ਦੋਨੋਂ ਭੈਣ ਭਰਾ ਫੜੋ, ਬਹੁਤ ਖੂਬਸੂਰਤ ਛੱਤ ਬਣਾਈ ਆ, ਵਸੀਹ ਛੱਤ ਹੈ, ਸਿਰਫ ਫੈਸਲਾਬਾਦ ਨਹੀਂ ਪੰਜਾਬ ਦੀਆਂ ਖੂਬਸੂਰਤ ਤਰੀਨ ਛੱਤਾਂ ਦੇ ਵਿੱਚ ਹੈ, ਟੌਪ 1-2-3 ਦੀ ਛੱਤ ਹੈ, ਔਰ ਬੜਾ ਜ਼ਬਰਦਸਤ ਸਿਸਟਮ ਹੈ, ਬੜੀ ਸਿਮਿਟਰੀ ਨਾਲ ਹਰ ਚੀਜ਼ ਨੂੰ ਸੈੱਟ ਕੀਤਾ ਗਿਆ, ਬੜਾ ਆਈਡੀਅਲ ਵਿਊ ਦੇ ਕੇ ਇਹ ਸਾਰੇ ਸਿਸਟਮ ਨੂੰ ਚਲਾਇਆ ਗਿਆ ਜੀ ਉਸਤਾਦ ਜੀ। ਅੱਛਾ ਜੀ, ਕਲੀਅਰ ਕਰੋ ਜੀ, ਬਸ ਕਲਿੱਕ ਕਰ ਦਿਓ, ਉੱਤੇ ਬਸ ਛੱਡ ਦਿਓ, ਕਲਿੱਕ ਕਰ, ਹੋ ਗਿਆ, ਓਕੇ, ਇੱਕ ਸੈਕਿੰਡ।
ਹਾਂ ਹੁਣ ਕਰੀਬ ਕਰ ਲਓ ਉਹਨੂੰ ਵਿੱਚੋਂ ਸਿਰਫ ਅੱਖ ਹੀ ਆਵੇ ਆਪ ਸਾਹਿਬ ਅੱਖਾਂ ਚ ਬਲਬ ਕਿੱਥੋਂ ਆਉਂਦੇ ਨੇ ਕਬੂਤਰਾਂ ਦੇ ਇੰਨੀਆਂ ਚਮਕਦੀਆਂ दो भैन भरा उठे ਤੇ ਪੰਜੇ ਫਿਰਤਾਂ ਦੇ ਵਿੱਚ ਇਹਨਾਂ ਦੇ ਤਕਰੀਬਨ ਲਾਈਟਾਂ ਜੀ ਪੈਂਦੇ ਰਹੇ ਦੋਨੋਂ ਭੈਣ ਭਰਾ। ਅੱਛਾ ਜੀ ਮੈਂ ਕੱਟ ਦਿੱਤੇ ਅਸਲ 'ਚ ਇਹ ਨਾ ਨਹੀਂ ਤੇ ਤੁਹਾਨੂੰ ਸਾਰਾ ਸ਼ੌਕ ਅਸੀਂ ਕਰਾਉਂਦੇ ਔਰ ਯਕੀਨ ਕਰੋ ਅਨਥਕ ਕਬੂਤਰੀ ਅੱਛਾ ਜੀ ਔਰ ਵੇਖ ਲਓ ਕਿੰਨਾ ਕੁ ਵਜੂਦ ਆ ਲੇਕਿਨ ਇਹ ਜੇ ਵੀ ਐਂਡ ਕਰਕੇ ਪੈਣਾ ਜੀ ਬਿਲਕੁਲ ਹਾਂ ਜੀ ਮਾਸ਼ਾਅੱਲਾ पहले दिखाओ यार साजी दिखाओ भरा नहीं नहीं तुसी दिखाओ वाह आप साहब जोड़ा लान दी भी खीर करती कबूतर माशाल्लाह जी दोनों भैन भरा किसी ना जोड़े भी लाइए ना फिर बच्चे भी शाम तक लाए। अच्छा जी ਇਹ ਵੀ ਸਕੇ ਭੈਣ ਭਰਾ ਇਹਦੇ ਚ ਵੀ ਕਸਾਲਾ ਪਾ ਰਿਹਾ ਇੱਕ ਹਾਂਜੀ ਹਾਂਜੀ ਸਕੇ ਭੈਣ ਭਰਾ ਨੇ ਇੱਕੋ ਝੋਲ ਦੇ ਹੀ ਨੇ ਇੱਕੋ ਝੋਲ ਦੇ ਬੜੀ ਘੱਟ ਹੁੰਦੀ ਹੈ ਇੱਕੋ ਝੋਲ ਦੇ ਭੈਣ ਭਰਾ ਜਾਂ ਦੋ ਭਰਾ ਜਾਂ ਦੋ ਭੈਣਾਂ ਬਾਜ਼ੀ ਝੋਲ ਅਗਲੀ ਪਿਛਲੀ ਝੋਲ ਦੇ ਤੇ ਸੁਣਿਆ ਇਹ ਸਰ ਪੱਠਾ ਇੱਕ ਹੈ ਤੇ ਇੱਕ ਨਾ ਹੋਰ ਦਿਖਾਵਾਂਗਾ ਇਹ ਬਹਿੰਦੇ ਹੀ ਤਕਰੀਬਨ 6.25 6.5 ਰੇ ਮਾਸ਼ਾਅੱਲਾ ਇਸ ਤੋਂ ਥੱਲੇ ਇੱਕ ਦਿਨ ਵੀ ਨਹੀਂ ਬੈਠਾ ਜੀ ਬੜੇ ਆਲਾ ਯਾਰ ਮਾਸ਼ਾਅੱਲਾ ਬੜੇ ਆਲਾ ਸਹੀ ਬੜੇ ਪਿੱਛੇ ਲਓ ਦਸਵੀਂ ਦੇਖੋ ਬਹੁਤ ਅੱਛੀ ਅਬ ਤਾਂ ਤੁਹਾਡੀ ਆਪਣੀ ਦਸਵੀਂ ਵੱਡੀ ਹੈ ਤੇ ਕਬੂਤਰਾਂ ਦੀ ਕਿੰਨੀ ਸਾਜ ਜੀ ਤੁਸੀਂ ਤਾਂ ਦੇਖੀ ਜੀ ਮਾਸ਼ਾਅੱਲਾ ਕੋਈ ਵੀ ਐਸਾ ਨੀ ਜਿਹੜਾ 2 ਸਾਲਾ ਹੋਵੇ ਜਵਾਬ ਨੀ ਆਪ ਦੋਸਤੋ ਕੋਈ ਇਹਨਾਂ ਦੀਆਂ 6-6 ਉਂਗਲ ਹੱਡੀਆਂ ਨੀ ਜੇ ਮੈਂ ਫੜ ਕੇ ਰੱਖੇ ਨੇ ਹੱਥ ਵਿਚ ਕੋਈ ਇਹਨਾਂ ਦੇ ਸੱਜੇ ਖੱਬੇ ਮਾਸ ਨਹੀਂ ਜੇ ਬਿਲਕੁਲ ਪ੍ਰੇਲ ਲਾਈਟ ਵੇਟ ਸਿਰਫ ਹੱਡੀ ਦਾ ਜੋੜ ਦਾ ਮੂੰਹ ਦਾ ਤੇ ਪੋਟੇ ਦਾ ਹੀ ਵਜ਼ਨ ਆ ਹੋਰ ਜਿਸਮ ਤੇ ਕੁਛ ਵੀ ਨਹੀਂ ਹੈ ਪੂਰੇ ਤੇ ਇਹ ਜ਼ੈਨ ਭਾਈ ਸਵੇਰ ਉੱਠਦੇ ਨਾ ਅੱਧਾ ਘੰਟਾ ਥੱਲੇ ਰੁਕ ਜਾਂਦਾ ਸੀ ਠੀਕ ਹੈ ਇਹ ਵਾਲਾ ਅੱਧਾ ਪੌਣਾ ਘੰਟਾ ਉਸ ਤੋਂ ਬਾਅਦ ਜਦੋਂ ਇਹਨੇ ਵੜਨਾ ਹੈ ਨਾ ਫਿਰ ਜਦੋਂ ਸਾਰੇ ਉੱਤੋਂ ਬਹਿ ਜਾਂਦੇ ਸੀ ਉਦਾਂ ਵੜਦਾ ਸੀ ਜਦੋਂ ਸਾਰੇ ਬਹਿ ਜਾਂਦੇ ਸੀ ਨਾ ਫਿਰ ਇਹਨੇ ਉੱਤੋਂ ਕਹਿਣਾ ਅੱਛਾ ਜੀ ਮੈਂ ਹੁਣ ਆ ਰਿਹਾ ਆਖਰੀ ਦਿਨ ਵੀ ਇਹ 7-18 ਤੇ ਬੈਠਾ ਇਹ ਨਾ ਇਹਦੀ ਗੋਲਡਨ ਟਾਈਪ ਮਾਦੀ ਔਰ ਫਕੀਰ ਗੋਲ ਕਬੂਤਰ ਆ ਨਰ ਜਿਹੜਾ ਇਹਦਾ ਦਿਖਾਓ ਜੀ ਅਗਲਾ ਇਹ ਇਹ ਬਲੈਕ ਬੈਰੀ ਬੈਰੀ ਕਬੂਤਰ ਨੇ ਜਿਹੜੇ ਹਰ ਮੌਸਮ ਦੇ ਹਾਂਜੀ ਔਰ ਸਰਦੀ ਹੈ ਗਰਮੀ ਹੈ ਹਵਾ ਚੱਲ ਰਹੀ ਹੈ ਤੂਫਾਨ ਆ ਗਿਆ ਇਹਨੇ ਉੜ ਕੇ ਹੀ ਪੈਣਾ ਹੋਇਆ ਵੀ ਹਾਂਜੀ ਅੱਛਾ ਜੀ ਖਰਾਬ ਮੌਸਮ 'ਚ ਵੀ ਲਓ ਇਹ ਵੀ ਪੱਠਾ ਮੇਰੇ ਕੋਲ ਸ਼ਾਮ ਵਾਲੀਆਂ ਇਹ ਪਰਵਾਦਾਂ 'ਚ ਹੀ ਬਹਿੰਦਾ ਰਿਹਾ ਦੂਰ ਕਰੋ ਔਰ ਕਾਲਾ ਪੀਲਾ ਨੀਲਾ ਜੋ ਇਹਨੂੰ ਦਿੱਤਾ ਨਾ ਇਹਨੇ ਕਿਹਾ ਮੈਂ ਘਰ ਹੀ ਆਉਣਾ ਮੈਂ ਨਹੀਂ ਜਾਂਦਾ ਕਿਤੇ ਜਿਹੜਾ ਮੈਂ ਨੀਚੇ ਤੁਹਾਨੂੰ ਇੱਕ ਜੋੜਿਆਂ ਵਾਲਾ ਪੱਠਾ ਦਿਖਾ ਰਿਹਾ ਸੀ ਉਹਦੇ ਭਰਾ ਦਾ ਹੈ ਬੱਚਾ ਹੈ ਜਿਹੜਾ ਮੈਂ ਉਸਤਾਦ ਅਬਾਸ ਨੂੰ ਕਿਹਾ ਲੈ ਜਾ ਕਿਸੇ ਤਰੀਕੇ ਨਾਲ ਉਹੀ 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 ਕਮਾਲ ਦੇ ਕੁੰਦੇ ਲੱਗੇ ਕਮਾਲ ਦੇ ਮਾਸ਼ਾਅੱਲਾ
ਲਾਖਾ ਦਿਖਾਓ ਲਾਖਾ ਨਰ ਰੇਸਰ ਰੇਸਰ ਰੱਖੇ ਲਾਖਾ ਇਹ ਵੀ ਉਸਤਾਦ ਹੁਣ ਵਾਲੇ ਮੈਨੂੰ ਮਾਦੀ ਦਿੱਤੀ ਲਾਖੀ ਨਾ ਉਸਤਾਦ ਮੋਈ ਨਵਾਜ਼ ਨੇ ਉਸ ਮਾਦੀ ਦੇ ਬੱਚੇ ਨਹੀਂ ਲਾਖਾ ਹੀ ਹੈ ਨਰ ਵੀ ਲਾਖਾ ਹੈ ਮਾਦੀ ਵੀ ਲਾਖੀ ਹਾਂਜੀ ਓਹੀ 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 ਤੇ ਇਹ ਪਿਛਲੇ ਸਾਲ ਇਹਦੀ ਜ਼ੈਨ ਭਾਈ ਭੈਣ ਉੜੀ ਸੀ ਉਹ ਵੀ 7 ਵਜੇ ਤੋਂ ਬਾਅਦ ਬਹਿੰਦੀ ਰਹੀ ਤੇ ਇਹ ਹੁਣ ਐਤਕੀ ਇਹ ਜਿਹੜਾ ਨਾ ਭਰਾ ਉਹਦਾ ਉੜਿਆ ਮਾਸ਼ਾਅੱਲਾ ਇਹ ਵੀ ਬਹੁਤ ਹੀ ਚੰਗਾ ਉੜਿਆ ਇਹ ਆਖਰੀ ਜੁਮੇ ਵਾਲੇ ਦਿਨ ਇਹ 7 ਬੱਤੀਆਂ ਤੇ ਬੈਠਾ ਇਹ ਵੀ ਉੱਤੋਂ ਦੀ ਹੈ ਦਸਵਾਂ ਲੰਬਾ ਇਹਦਾ ਵੀ ਹਾਂਜੀ ਮਾਸ਼ਾਅੱਲਾ ਸਭ ਥੋੜਾ ਜਿਹਾ ਬਸ ਬਈ ਬੜਾ ਖੂਬਸੂਰਤ ਲਾਖਾ ਮਾਸ਼ਾਅੱਲਾ ਇਹ ਵੀ ਬਾਜੀ ਚ ਦੋਨੋ ਪਾਇਸ ਕਿਹੜੇ ਹੱਥ ਨਾਲ ਜੋੜਾ ਲਾਇਆ ਸੀ ਸੱਜੇ ਹੱਥ ਨਾਲ ਨਜ਼ਰ ਆ ਰਿਹਾ ਨਾ ਸੱਜੇ ਨਾਲ ਲੱਗੇ ਖੱਬੇ ਨੂੰ ਨੀ ਪਤਾ ਲੱਗ ਰਿਹਾ ਤੁਸੀਂ ਸੱਜੇ ਨਾਲ ਜੋੜੇ ਲਾ ਕੇ ਆਓ ਮਾਰੇ ਦੋ ਭੈਣ ਭਰਾ ਬਾਜੀ ਚ ਮਤਲਬ ਬੜੀ ਜ਼ਬਰਦਸਤ ਇੱਕ ਮਤਲਬ ਸਿੱਖਣ ਵਾਲੀ ਚੀਜ਼ ਆ ਦੋ ਇਹ ਭੈਣ ਭਰਾ ਦੋ ਤੁਹਾਨੂੰ ਦੂਸਰੇ ਦਿਖਾਏ 515 ਇਹ ਭੈਣ ਭਰਾ ਹੀ ਦੋਨੋਂ 4 ਤੇ ਆਈ ਸੀਗੇ ਮਾਸ਼ਾਅੱਲਾ ਉਹ ਜੀ ਦੇਖੋ ਜੋੜਾ ਤੇ ਮੁੱਲ ਬੜਾ ਥੋੜਾ ਜੋੜਾ ਤੇ ਮੁੱਲ ਬੜਾ ਥੋੜਾ ਹਾਂਜੀ ਕਿਆ ਬਾਤ ਹੈ ਲਾਖੇ ਸ਼ਰਮੀਲੇ ਲਾਖੇ ਸ਼ਰਮੀਲੇ ਹੋਰ ਜੀ ਥੱਲੇ ਚਲੀਏ ਆਇਓ ਥੱਲੇ ਚਲੀਏ ਚਲੋ ਪਿੱਛੇ ਪਿੱਛੇ ਆਈ ਜਾਓ ਸਭ ਤੁਸੀਂ ਸਾਡੇ ਅਸੀਂ ਸ਼ੁਰੂ ਤੋਂ ਤੁਹਾਡੇ ਪਿੱਛੇ ਜੋੜੇ ਨਾ ਉਹਨੇ ਲਾਏ ਨੇ ਕੋਈ 15-20 ਦਿਨ ਹੋਏ ਨੇ ਹੋ ਜਾਓ ਅੱਗੇ ਕਿਸੇ ਨੇ ਆਂਡੇ ਦਿੱਤੇ ਕਿਸੇ ਨੇ ਨਹੀਂ ਦਿੱਤੇ ਬਸ ਇਸ ਤਰ੍ਹਾਂ ਕਰਕੇ ਹੀ ਆ ਹੈਲੋ ਜੀ ਸਾਰੇ ਬਲੈਕਬੇਰੀ ਤਕਰੀਬਨ ਲੱਗੀ ਹੋਈ ਬਹੁਤ ਸਾਰੇ ਬਲੈਕਬੇਰੀ ਹਨਾ ਇੱਕ ਬਲੈਕਬੇਰੀ ਇੱਕ ਦੂਸਰਾ ਇੱਕ ਬਲੈਕਬੇਰੀ ਇੱਕ ਦੂਸਰਾ ਵਾਹ ਜੀ ਵਾਹ ਕੀ ਕਹਿਣੇ ਮਾਸ਼ਾਅੱਲਾ ਬਸ ਆਹ ਇੱਕ ਦਿਖਾ ਦਿਓ ਹਰੀ ਤੇ ਲਾਲ ਠੱਲ ਚਲੋ ਹਾਂਜੀ ਬਸ ਲਾਈਟ ਬੰਦ ਹੀ ਰਹਿਣ ਦਿਓ ਭਾਵੇਂ ਆਪਸ ਕਰਾਓ ਤੁਸੀਂ ਸ਼ੌਕ ਮੈਂ ਮੋਬਾਈਲ ਫੜਦਾ ਸਾਹ ਜੀ ਇੰਨਾ ਕੁ ਪਰੇਲ ਹੋਣਾ ਨਾ ਕਬੂਤਰ ਦਿਖਾਓ ਜੀ ਕੁੰਡਾ ਖੋਲੋ ਬਹੁਤ ਆਲਾ ਜੀ ਬਹੁਤ ਆਲਾ ਕਿਆ ਕਹਿਣੇ ਸੁਪਰ ਜਿੱਥੇ ਵੀ ਤੁਹਾਡੇ ਦਸਵਾਂ ਹੈ ਲੰਬਾ ਉੱਥੇ ਇਹੀ ਪਿੱਛੇ ਕਬੂਤਰ ਨੇ ਇੰਜੀ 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 ਜਿੰਨੇ ਮੇਰੇ ਕੋਲ ਬਲੈਕਬੇਰੀ ਨੇ ਸਭ ਦਾ ਹੀ ਦਸਵੀਂ ਕੰਨੀ ਵੱਟੀ ਮਾਸ਼ਾਅੱਲਾ ਬਹੁਤ ਖੂਬ
ਫੜ ਕੇ ਵੀ ਸ਼ੌਕ ਕਰਾਓ। ਅੱਛਾ ਜਿਹੜੀਆਂ ਲੱਖੇ ਦਾ ਮਾਪਿਓ ਇੱਕ ਤੇ ਇਹਦਾ ਸ਼ੌਕ ਕਰਾਓ ਤੇ ਇਹ 515 ਦਾ ਇਹ ਕਿਹਦਾ ਕਰਾ ਦੇ ਬਸ। 515 ਨਹੀਂ ਇੱਥੇ ਹੋਣਾ ਜੋੜਾ, ਹਾਂ ਉਹ ਘਰ ਚਲਾ ਗਿਆ। ਉਹ ਮਾਦੀ ਫੜੋ ਅੰਡੇ ਦਿੱਤੇ ਨਾ ਚੰਗਾ ਜੀ ਪੱਠਾ। ਹਾਂਜੀ ਹਾਂਜੀ ਇਹਦਾ ਭਰਾ ਹੀ ਗਿਆ ਤੁਹਾਡੇ ਕੋਲ। ਹਾਂਜੀ ਇਹ ਮਾਂ ਜੀ ਲੱਖਿਆਂ ਦੀ ਲੱਖ ਹੀ ਸ਼ਰਮੀਲੀ ਇਹ ਵਿੱਚ ਜ਼ੀਰੇ ਬੱਚੇ ਵੀ ਕੱਢ ਦਿੰਦੀ ਹੈ ਤੇ ਲੱਖੇ ਵੀ ਕੱਢਦੀ ਹੈ ਛਪੇ ਹੋਏ ਵੀ ਕੱਢਦੀ ਹੈ। ਲੱਖ ਨਰ ਤੁਹਾਨੂੰ ਦਿਖਾਉਂਦਾ ਉਹ ਕਬੂਤਰ ਉਹੀ ਫੜੋ ਦੇਖੋ ਜੀ ਜ਼ੈਨ ਭਾਈ ਪਹਿਲੇ ਵੀ ਪਏ ਆ ਬਿਲਕੁਲ ਕੋਈ ਸ਼ੱਕ ਨੀ ਇਹਦੇ ਚ। ਇਤਨਾ ਬੜਾ ਕਬੂਤਰ ਹੈ ਨਾ ਕਿ ਵੀ ਤਿੰਨ ਨਸਲਾਂ ਇਹਦੀਆਂ ਕੱਟ ਕੇ ਜੋੜੇ ਪਾਈਆਂ ਜਾਣ ਤੇ ਤਾਂ ਵੀ ਥੋੜੀਆਂ ਕਟਣੇ ਆਪੇ ਕਲੀਅਰ ਕਰਤਾ ਕਿਆ ਬਹੁਤ ਅੱਖ ਮਾਸ਼ਾ ਪਾਣੀ ਦਾ ਬੁਲਬਲਾ ਹਾਏ ਹਾਏ ਕੁੰਦਾ ਖੋਲੋ ਜੀ ਉਹ ਜੀ ਇਹਦੀ 10ਵੀਂ ਲੰਮੀ ਹੈ ਇਸ ਲਈ ਨਜਾਬ ਹੈ ਇਸ ਕਲਰ ਇਸ ਰੰਗ ਇਸ ਨਸਲ ਚ ਬਹੁਤ ਆਲਾ ਜੀ ਦੋਸਤੋ ਕਹਿੰਦੇ ਨੇ ਕੁੰਦਾ ਬਹੁਤ ਆਲਾ ਜੀ ਠੀਕ ਹੈ ਜੀ ਛੱਡੋ ਤਾਂ ਨਵੀਂ ਇੱਥੋਂ ਮਸਤ ਆਓ ਜੀ ਪੱਲਾ ਹੀ ਨਾ ਵੱਜੇ ਮੈਂ ਕਿਹਾ ਲਓ ਜੀ ਮਾਸ਼ਾਅੱਲਾ ਛਾਤਾ ਵਿਊ ਦੇਖੋ ਅਫ ਸਾਹਿਬ ਜੀ ਹੋਰ ਕਿਹਦਾ ਸ਼ੌਕ ਕਰਾ ਰਹੇ ਅਫ ਸਾਹਿਬ ਅੱਛਾ ਜੀ ਇੱਧਰ ਕਿਹੜੇ ਕਿਹੜੇ ਲਾਏ ਨੇ ਜੀ ਮਾਸ਼ਾਅੱਲਾ ਕਬੂਤਰ ਉੜਿਆ ਹੋਇਆ ਉਹ ਕਸ ਵਾਲਾ ਖਾਨਦਾਨ ਅੱਛਾ ਜੀ ਇੱਥੇ ਫਕੀਰ ਗੁਲ ਨੇ ਜ਼ਿਆਦਾ ਇਹ ਜੋੜੇ ਦੀ ਕਲੋਜ਼ ਕਰਿਆ ਫਕੀਰ ਗੁਲ ਜੋੜਾ
ਖੀਰ ਗੋਲੇ ਉਸ ਤੋਂ ਬਾਅਦ ਉੱਪਰ ਪੱਠਾ ਬੈਠਾ ਹੈ ਮਾਸ਼ਾਅੱਲਾ ਜੀ ਮਾਸ਼ਾਅੱਲਾ ਬਹੁਤ ਖੂਬ ਇੱਕ ਉਹ ਜੋੜਾ ਟੈਡੀਆਂ ਦੇ ਲਾਇਆ ਪਿਓਰ ਲੇਕਿਨ ਇਹਨੇ ਬੱਚੇ ਉਡਾਉਣਾ ਉਹ ਚੰਗੇ ਉੱਡਦਾ ਤੁਹਾਨੂੰ ਇਹਦੀ ਮਾਤੀ ਦਾ ਸ਼ੌਕ ਕਰਾਉਣਾ ਯਾਰ ਕਰੋ ਜ਼ਰਾ ਲਾਈਟ ਬੰਦ ਉਹ ਮਾਤੀ ਦੇਖਦੇ ਆ ਮੈਂ ਜੋੜਾ ਇੱਥੇ ਦਿਖਾ ਰਿਹਾ ਬਹੁਤ ਮਜ਼ਾ ਆ ਰਿਹਾ ਇੱਥੇ ਫੜੋ ਜੀ ਫੜੋ ਤੁਸੀਂ ਫੜ ਲਓ ਬਹੁਤ ਕੱਟਣ ਵਾਲੀ ਮਾਦੀ ਹੈ ਕੱਟ ਕੱਟ ਕੇ ਲੈਣਾ ਲਓ ਏਦਾਂ ਹੀ ਸ਼ੌਕ ਵੀ ਕਰੋ ਮੌਲੀ ਸਾਹਿਬ ਮਾਸ਼ਾਅੱਲਾ ਸਮਝਦਾਰ ਬੰਦੇ ਲੱਗਦੇ ਚੰਗੀ ਮਾਤੀ ਇੱਧਰ ਵੈਸੇ ਵਿਜ਼ਿਟ ਮਾਰਦੀ ਹੈ ਇੱਥੇ ਤੋਂ ਸਟੋਰ ਟਾਈਪ ਹੀ ਹੈ ਅੱਛਾ ਐਕਸਟਰਾ ਨਹੀਂ ਬਾਡੀ ਆਹ ਸਭ ਕਬੂਤਰਬਾਜ਼ੀ ਦੇ ਮਾਸ਼ਾਅੱਲਾ ਟੂਰਨਾਮੈਂਟ ਵੀ ਤੁਸੀਂ ਜਿੱਤ ਲਏ ਜੇਠ ਚੈਂਪੀਅਨ ਅੱਸੂ ਚੈਂਪੀਅਨ ਚੇਤਰ ਚੈਂਪੀਅਨ ਵਿਸਾਖ ਚੈਂਪੀਅਨ ਬਿਸ਼ਮਾ ਚੈਂਪੀਅਨਸ਼ਿਪਾਂ ਵੀ ਤੁਸੀਂ ਵਿਨ ਕੀਤੀਆਂ ਫੈਸਲਾਬਾਦ ਦੀ ਕਬੂਤਰਬਾਜ਼ੀ ਬਾਕੀ ਸ਼ਹਿਰ ਦੇ ਨਾਲੋਂ ਮੁਖਤਲਿਫ ਹੈ ਰੋਲੇ ਵੀ ਫੈਸਲਾਬਾਦ ਦੀ ਕਬੂਤਰਬਾਜ਼ੀ 'ਚ ਬਹੁਤੇ ਨੇ ਔਰ ਜੇ ਕਿਸੇ ਬੰਦੇ ਨੂੰ ਕਹੋ ਕਿ ਕੁਰਬਾਨੀ ਦੇ ਤਾਂ ਉਹ ਕਹਿੰਦਾ ਮੈਂ ਨਹੀਂ ਦੇਣੀ ਵੱਡੀ ਤਾਂ ਦਿਆਂਗਾ ਜੇ ਮੈਂ ਦਿੱਤੀ ਤੇ ਉੱਥੇ ਭਾਵੇਂ ਵੱਛਾ ਲੈ ਲਿਓ ਮੈਂ ਆਪਣੀ ਗੱਲ ਨਹੀਂ ਥੱਲੇ ਆਉਣ ਦੇਣੀ ਮੇਰੀ ਜਿਹੜੀ ਜਿੱਥੇ ਹੈ ਗੱਲ ਉਹ ਉੱਥੇ ਹੀ ਰਹਿਣੀ ਅਤੇ ਕੀ ਕਹਿਣਾ ਚਾਹੋਗੇ ਸੀਨੀਅਰਸ ਨੂੰ ਸ਼ੌਕ ਦੇ ਹਵਾਲੇ ਨਾਲ ਨਾ ਅਸੀਂ ਕਿਸੇ ਨੂੰ ਉੱਚੇ ਕਰ ਰਹੇ ਹਾਂ ਅਤੇ ਨਾ ਨੀਵਾਂ ਕਰ ਰਹੇ ਲੇਕਿਨ ਮੈਂ ਤੇ ਤੁਹਾਡੀ ਅੱਜ ਦੀ ਸਲਾਹ ਦੀ ਵਿਸਾਦਤ ਨਾਲ ਵੱਡਿਆਂ ਨੂੰ ਕਹਾਂਗਾ ਕਿ ਵੱਡੇ ਬਣੋ ਅਤੇ ਛੋਟਿਆਂ ਦਾ ਸ਼ੌਕ ਕਰਾਓ ਆਪਣੀ ਜਾਤੀ ਜਿਹੜੀ ਵੀ ਗੱਲ ਹੈ ਉਹ ਮਿਲ ਬੈਠ ਕੇ ਖਤਮ ਕਰ ਲਓ ਬੰਦੇ ਤਾਂ ਕਿਸੇ ਦੋਨਾਂ ਪਾਸੇ ਮਰੇ ਨਹੀਂ ਹੈ ਨਾ ਕੋਈ ਐਸੀ ਗੱਲ ਹੋਈ ਹੈ ਸਭ ਇੱਕ ਦੂਸਰੇ ਦੀ ਇੱਜ਼ਤ ਕਰਦੇ ਨੇ ਪਿਆਰ ਕਰਦੇ ਨੇ ਲੇਕਿਨ ਸ਼ਹਿਰ ਨੂੰ ਇੱਕ ਕਰਨ ਲਈ ਸ਼ੌਕ ਨੂੰ ਵਧਾਉਣ ਲਈ ਅੱਗੇ ਅੱਗੇ ਅਗਰ ਵੱਡੇ ਸਾਡੇ ਕੋਈ ਕਿਰਦਾਰ ਅਦਾ ਕਰਨਗੇ ਤਾਂ ਸ਼ੌਕ ਇੱਕ ਜਗ੍ਹਾ 'ਤੇ ਆ ਸਕਦਾ ਅਦਰਵਾਈਜ਼ ਇਹ ਤੁਸੀਂ ਦੇਖ ਲਓ ਕਿ ਮੇਰਾ ਹਾਲ ਸ਼ਹਿਰ ਸਾਡੇ 'ਚ ਕੋਈ 25 ਕੁ ਯੂਨੀਅਨਾਂ 'ਤੇ ਬਣ ਗਈਆਂ ਹੋਣੀਆਂ ਠੀਕ ਹੈ ਤਾਂ ਕਿਸੇ ਵਿੱਚ ਵੀ ਯੂਨੀਅਨ 'ਚ ਖੈਰ ਨਾਲ ਨੌਵਾਂ ਬੰਦਾ ਨਹੀਂ ਲੱਭਦਾ ਸੱਤ ਨੇ ਅੱਠ ਨੇ ਅਤੇ ਨੌਵਾਂ ਉਹ ਆਪ ਹੁੰਦਾ ਆਪ ਭਾਵੇਂ ਦਿਲ ਕਰੇ ਉੱਡੇ ਨਾ ਅਤੇ ਲੇਕਿਨ ਮਸਲਾ ਇਹ ਕਿ ਕੀ ਤੁਸੀਂ ਦੇਖ ਰਹੇ ਹੋ ਬਿਲਕੁਲ ਬੜਾ ਨਾਪ ਤੋਲ ਕੇ ਜਵਾਬ ਦਿਓ ਨਿਕਲ ਕੇ ਜਿਹੜਾ ਉਹ ਸ਼ੌਕ ਕਰੋ ਇਸ ਦਫਾ ਮਾਸ਼ਾਅੱਲਾ ਫੈਸਲਾਬਾਦ ਦੇ ਬੜੇ ਹੀ ਅੱਛੇ ਪਰਿੰਦੇ ਉੜੇ ਨੇ ਲੇਕਿਨ ਪੰਜਾਬ ਲੈਵਲ ਚ ਇੱਕ ਦੋ ਛੱਤਾਂ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਗਈਆਂ ਸਹੀ ਤੇ ਸਾਰੇ ਪੰਜਾਬ ਨੂੰ ਪਤਾ ਲੱਗਣਾ ਚਾਹੀਦਾ ਕਿ ਯਾਰ ਇੱਥੇ ਅੱਛੇ ਸ਼ੌਕੀਨ ਪਰ ਲਿਮੀਟੇਸ਼ਨ ਜਿਹੜੀਆਂ ਨੇ ਹਰਡਲਸ ਨੇ ਰੂਲ ਚੇਂਜ ਨੇ ਉਹਨਾਂ ਨੂੰ ਬਦਲੋ ਔਰ ਇੱਜ਼ਤ ਦੇ ਨਾਲ ਪਿਆਰ ਦੇ ਨਾਲ ਇਕੱਠੇ ਹੋ ਕੇ ਸਾਰੇ ਸ਼ੌਕ ਮਾਸ਼ਾਅੱਲਾ ਬੜੀ ਪਿਆਰੀ ਗੱਲ ਕੀਤੀ ਜਿਹੜਾ ਤੰਗ ਕਰਦਾ ਜਿਹੜਾ ਖਰਾਬ ਕਰਦਾ ਉਹਦੇ ਤੋਂ ਬਚੋ ਆਹੀ ਜਿੰਦਾਬਾਦ
ਜ਼ਿੰਦਾਬਾਦ ਬਹੁਤ ਸ਼ੁਕਰੀਆ ਆਫ ਸਾਹਿਬ ਤੁਸੀਂ ਬੜਾ ਕੀਮਤੀ ਟਾਈਮ ਦਿੱਤਾ ਆਓ ਅੱਛਾ ਜੀ ਆਫ ਸਾਹਿਬ ਨੇ ਜੀ ਹਰ ਚੀਜ਼ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸੀ ਹੈ ਨਾ ਕਿ ਬੜੇ ਸਿਸਟਮਾਈਜ਼ ਕਰਕੇ ਬੜੀ ਹਰ ਚੀਜ਼ ਨੂੰ ਸੰਭਾਲ ਕੇ ਔਰ ਆਪਣਾ ਸਾਰਾ ਕੁਛ ਜਿਹੜਾ ਨਾ ਉਹ ਅਪਡੇਟ ਐਂਡ ਮੇਨਟੇਨ ਕੀਤਾ ਹੋਇਆ ਅੰਦਰ ਆਫ ਸਾਹਿਬ ਦਾ ਰੂਮ ਹੈ ਟਰਾਫੀਆਂ ਨਾਲ ਮਾਸ਼ਾਅੱਲਾ ਭਰਿਆ ਪਿਆ ਹੁਣ ਹਲੇ ਹੋਰ 40 ਆ ਰਹੀਆਂ ਨੇ ਫਿਰ ਜਿਹੜਾ ਨਾ ਇਹਨਾਂ ਦਾ ਤਬਾਦਲਾ ਕਰਨਗੇ ਜਾਂ ਕੋਈ ਨਵਾਂ ਕਮਰਾ ਬਣਾਉਣਗੇ ਮਾਸ਼ਾਅੱਲਾ ਮਾਸ਼ਾਅੱਲਾ ਦੇਖੋ ਤੁਸੀਂ ਪੰਜ ਰੋਜ਼ਾ ਟੂਰਨਾਮੈਂਟ ਖਤਮ ਹੋਇਆ ਉਸ ਤੋਂ ਬਾਅਦ ਇੱਕ ਵੱਡੇ ਹੋਇਆ ਸੀ ਫੈਸਲਾਬਾਦ ਦਾ ਤੇ ਸਾਰੇ ਪਲੇਅਰ ਸੀ ਬੜੇ ਬੜੇ ਅੱਛੇ ਤਕੜੇ ਨਾਮ ਸੀ ਉਹਦੇ ਚ ਉਹਦੇ ਚ ਵੀ ਅਲਹਮਦੁਲਿਲਾ ਅਸੀਂ 87 ਘੰਟੇ ਤੇ 10 ਮਿੰਟ ਬਣਾਏ ਨੇ ਦੁਬਾਰਾ ਤੇ 7:30 ਵਜੇ ਤੱਕ ਕਬੂਤਰ ਜਿਹੜੇ ਨੇ ਸਾਰੇ ਘਰ ਬੈਠੇ ਨੇ ਮਾਸ਼ਾਅੱਲਾ ਤੇ ਖਵਾਹਿਸ਼ ਸੀ ਕਿ 6 ਵਜੇ ਤੋਂ ਬਾਅਦ ਜਾਂ 85+ ਘੰਟੇ ਅਲਹਮਦੁਲਿਲਾ ਇੱਕੀ ਸੀਜ਼ਨ ਚ 2 ਦਫ਼ਾ ਅਸੀਂ ਬਣਾ ਲਏ ਜ਼ਿੰਦਾਬਾਦ ਜ਼ਿੰਦਾਬਾਦ ਮਾਸ਼ਾਅੱਲਾ ਲਓ ਜੀ ਆਫ ਸਾਹਿਬ ਆਪਣੇ ਉਸਤਾਦਾਂ ਨਾਲ ਖੜੇ ਨੇ ਬਹੁਤ ਅੱਛੇ ਕਬੂਤਰ ਬਣਾਏ ਹਾਫਿਜ਼ ਸਾਹਿਬ ਤੁਸੀਂ ਔਰ ਪਰਫਾਰਮੈਂਸ ਦੇ ਵਿੱਚ ਜਿਸ ਤਰ੍ਹਾਂ ਦੀ ਪਰਫਾਰਮੈਂਸ ਤੁਸੀਂ ਦਿੱਤੀ ਆ ਅਹਿਲਿਆਂ ਨੇ ਫੈਸਲਾਬਾਦ ਲਈ ਬਾਇਸੇ ਫਖਰ ਆ ਕਿ ਇੱਥੇ ਪਲੇਅਰ ਮੌਜੂਦ ਨੇ ਇੱਥੇ ਖਿਲਾੜੀ ਮੌਜੂਦ ਨੇ ਫੰਡ ਦੀ ਕਮੀ ਨਹੀਂ ਹੈ ਬਸ ਇੱਕ ਜਿਹੜਾ ਥੋੜ੍ਹਾ ਬਹੁਤ ਹਰਡਲ ਜਿਸ ਤਰ੍ਹਾਂ ਤੁਸੀਂ ਕਹੀਆਂ ਉਹ ਅੱਗੇ ਨੇ ਪਲੇਅਰ ਮਾਸ਼ਾਅੱਲਾ ਫੈਸਲਾਬਾਦ 'ਚ ਚੜ੍ਹਦੇ ਤੋਂ ਚੜ੍ਹਦਾ ਅਤੇ ਬਹੁਤ ਸ਼ੁਕਰੀਆ ਹਾਫਿਜ਼ ਸਾਹਿਬ ਤੁਸੀਂ ਆਪਣਾ ਕੀਮਤੀ ਟਾਈਮ ਦਿੱਤਾ ਇਨਸ਼ਾਅੱਲਾ ਨੈਕਸਟ ਸੀਜ਼ਨ ਤੁਸੀਂ ਫਿਰ ਚੈਂਪੀਅਨ ਬਣੋ ਫਿਰ ਇਨਸ਼ਾਅੱਲਾ ਤੁਹਾਡਾ ਇੰਟਰਵਿਊ ਕਰਾਂਗੇ ਔਰ ਫਿਰ ਸ਼ੌਕ ਕਰਾਵਾਂਗੇ ਦੋਸਤਾਂ ਨੂੰ ਥੈਂਕ ਯੂ ਸਰ ਬਹੁਤ ਸ਼ੁਕਰੀਆ ਮਿਹਰਬਾਨੀ